ਦੋ ਧੜ ਅਤੇ ਇੱਕ ਜਾਨ ਪਰਮਾਤਮਾ ਦੀ ਅਨੋਖੀ ਦੇਣ ਤੋਂ ਘੱਟ ਨਹੀਂ। ਸੋਹਣਾ ਮੋਣਾ, ਜਿਨ੍ਹਾਂ ਨੂੰ ਕਿ ਸਰਕਾਰੀ ਨੌਕਰੀ ਮਿਲੀ। ਪਿੰਗਲਵਾੜਾ ਸੰਸਥਾ ਵਿੱਚ ਖੁਸ਼ੀ ਦੀ ਲਹਿਰ। ਪ੍ਰੈਸ ਕਾਨਫਰੰਸ ਕਰਕੇ ਪੰਜਾਬ ਸਰਕਾਰ ਦਾ ਕੀਤਾ ਗਿਆ ਧੰਨਵਾਦ। 2003 ਵਿੱਚ ਸੋਹਣਾ ਮੋਣਾ ਪਿੰਗਲਵਾੜਾ ਸੰਸਥਾ ਕੋਲ ਆਇਆ ਸੀ। ਪਿੰਗਲਵਾੜਾ ਸੰਸਥਾ ਵਿੱਚ ਹੀ ਪਾਲਣ ਪੋਸ਼ਣ ਹੋਇਆ ਅਤੇ ਇੱਥੇ ਹੀ ਜਵਾਨ ਹੋਏ ਅਤੇ ਫਿਰ ਪੜ੍ਹ ਲਿਖ ਕੇ ਡਿਪਲੋਮਾ ਕਰਕੇ ਸਰਕਾਰੀ ਨੌਕਰੀ ਹਾਸਿਲ ਕੀਤੀ। मैं इंजीनियर सकत्तर सिंह ढिल्लों, चीफ इन डिस्ट्रीब्यूशन बार्डर जोन अमृतसर। अज असी सोहना मोहना जो नौकरी मिली है पी एस पी सी एल वास्ते, जो पिंगलवाड़ा संस्था वालों एक प्रोग्राम आयोजित करके प्रेस कॉन्फ्रेंस की गई, तो मैं भी उन्होंने वालों चेचे तौर पर सद्दा भेजा गया। मैं उस वास्ते इतने आन के जो देखा, जो हाजिर होया इतों संस्था तो बीबी जी होना ने जो इतने सारा अपनी स्टेटमेंट दी है, उतों एक क्लीयर होया भी 2003 सोहना मोहना पिंगलवाड़ा संस्था वालों अडोप्ट किया गया सीगा। भावें असी लोकल होने करके सानू इस गल करके पता सी, मैं पिंगलवाड़ा मानावाला यह भी पहला जाके इन्हों उत्थे छोटे होंदया देखा होया बच्चों, उदों साडे चीफ फिर सरदार जगदीश सिंह पन्नू सी, उन्होंने मैंने इस बारे जानकारी दी, तो मैंने नाल कहा भी तुसीं उत्थे आयो। असीं उत्थे संस्था गए, होर भी चलो इन्हों का जिदा इन्होंने दस्या भी अं ऑरगैनिक खेती बाड़े डॉक्टर राजवीर होना दस्या, तो सारा कुछ देख के बच्चों बारा बच्चों का टेलेंट दिखा। ये शुरू तो ही उदों जे छोटी उम्र में सी, मेरा ख्याल 2010 के करीब कोई गल होएगी, तो उदों ही इन्हों का टेलेंट जो ना इन्होंने बच्चों ने गल करके लगता है बड़े टेलेंट बच्चे। हुण जदों इन्हां नूं पी एस पी सी एल वालों नौकरी मिली, इन्हां दा मैनूं फोन आया, तो मैनूं तो उदों ही पता लगा जिन्हां फोन किया। उस फोन तो ही मैनूं लगा भी बच्चे किन्ने कॉन्फिडेंट आ, जिन्हां 2 मिनट मेरा फोन मिलाया, फोन लिया, फोन ते गल की, नहीं तो कई वे बच्चे झकदे आ भी गल पता नहीं कितना कितने अफसर ना करनी की करनी, पर इन्हां दा हौसला बेमिसाल सीगा। इन्हां कहा जी सानूं सर मैनेजमेंट वालों जॉब दे दित्ती गई है, तो असीं उहदे वास्ते ज्वाइन करनी। मैं हाँ बच्चे बिल्कुल वेलकम, जे तुहानूं जॉब मैनेजमेंट वालों देख दी गई आ, तो असीं तुहाडे हुक्म जो मैनेजमेंट दे आ जां पंजाब गवर्नमेंट दे आ उहनां नूं उस तरह तमील करांगे जो तुहानूं लिखा गया ऑर्डरां दे विच। मैं देख लैणा जो ऑर्डर आए आ, तुहानूं उहदे मुताबक ही गाइड करांगे, उहदे मुताबक ही तुहानूं जॉब दवांगे। ये अगे जिस तरह दस के ने भी मैनेजमेंट ने बहुत ही इन्हां बारे बच्चों बारे जो इन्हां दी शरीरक हालत देख गया, बहुत ही एक शलाघाजोग कदम आ जो भी साडे सी एम डी साहब ने, श्री वेणु प्रसाद जी होना ने, जां मैनेजमेंट ने, जां पंजाब सरकार वालों जो भी निजम सोध करके जां जिस तरह करके इन्हां नूं जॉब दित्ती आ, बिल्कुल बहुत ही शलाघाजोग है। यदि जिन्नी शलाघा कर दी उन्नी ही फुट काम दे विच अगे मैं दस्या इन्हां बच्चों बारे पुछ के हटे सी भी ये बच्चे इन्ने क टेलेंटड ने। कल साडे उत्थे डेंटल कॉलेज इन्हों अजे जॉब ने स्टार्ट ही की आ, ये केंद्र भी सानू माड़ा दसो वी सी बी कि ट्राली डाउन करी दी आ, कि ट्राली आप दसिया, ये तो दोनों लागे शुरू हो गए, इन्होंने आप ट्राली आप डाउन आते, सानू कोई प्रॉब्लम नहीं, अं कर सकते हैं। जदों इन्होंने मैनू फोन किया उदों भी, क्योंकि मैं अपने हिसाब से सोचा बच्चों थोड़ी जी आसान जॉब दी जाए, मैं बच्चे ताडे हिसाब ना असी जिहड़ी भी जॉब होएगी जो लिखा वा ऑर्डर के उहदे मुताबक तुहानू अकॉर्डिंगली। इन्होंने एकदम उस वेले मतलब दस्या भी नहीं सर असी कोई इदा जॉब नहीं भी अं सेवादार की जॉब करिए, सानू टैक्नीकल नॉलेज आ, असी कोई भी काम टैक्नीकल करना चाहते हाँ, तो सानू टैक्नीकल जॉब पर ही लाया जाए। मैं मतलब इन्हों की गल सुन के बहुत ही ज़्यादा इन्ना सोचा भी इन्ने बच्चे जिहड़े इंटैलीजेंट ने, इन्ने कॉन्फिडेंट ने, और वो इन्होंने मिसाल उत्थे देती, भावें मैं उत्थे मौजूद नहीं सी पर वीडियो जो इन्हां दी पाई गई जां वो सारे साडे सर्कुलेट होई महकमे दे विच वी ते होर वी वायरल होई है सोशल मीडिया ते, उत्तों इन्हां दा टैलेंट बेमिसाल कमेंट आए ने उहदे उत्ते। आउण वाले समय दे विच असी सब तो पहलां ते बच्चों की भावना की कदर करके ते इन्हां दी सेफ्टी का ध्यान रखते हुए इन्हां दे वास्ते सोचा होया भी जो भी बेस्ट इन्हां दी वास्ते होएगा उही करांगे, क्योंकि मैनूं इहदे बारे चलो उपरों मैनेजमेंट वालों भी डी सी साहब वालों भी इहो इशारा होया भी इन्हां बच्चों के खास ख्याल रख्या जाए। मैं अगे दस्या भी साढ़े दो इत्थे विंग जिहड़े ना विंग तो बहुत ने, उहदे विच इक साडा पी एंड एम विंग आ, मेरा डिस्ट्रीब्यूशन विंग आ, मेरे कोल पूरा बार्डर जोन आ, जिहड़े पी एंड एम दे चीफ इंजीनियर शारदा जी ने
ਉਹਨਾਂ ਕੋਲ 66 KV ਸਬਸਟੇਸ਼ਨ ਦਾ ਪੂਰਾ ਪੰਜਾਬ ਆ। ਉਹ ਪੰਜਾਬ ਦੇ ਮਤਲਬ ਪੂਰੇ ਪੰਜਾਬ ਵੇਖ ਰਹੇ ਨੇ ਅਤੇ ਜਿਹੜਾ ਬਾਰਡਰ ਜ਼ੋਨ ਦਾ ਏਰੀਆ ਨੇ ਉਹ ਇੰਜੀਨੀਅਰ ਬੋਪਾ ਰਾਏ ਉਹ ਐਸ ਸੀ ਰੈਂਕ ਦੇ ਨੇ, ਉਹ ਬੋਪਾ ਰਾਏ ਵੇਖ ਰਹੇ ਨੇ। ਜਦੋਂ ਮੈਨੂੰ ਇਹ ਮੈਸੇਜ ਮਿਲਿਆ, ਮੈਂ ਡੀ ਸੀ ਸਾਹਿਬ ਦਾ ਮੈਸੇਜ ਵੀ ਅਤੇ ਉੱਦਾਂ ਗੱਲਬਾਤ ਟੈਲੀਫੋਨ ਕਰਕੇ ਵੀ ਬੋਪਾ ਰਾਏ ਜੀ ਨਾਲ ਸ਼ੇਅਰ ਕੀਤੀ ਆ ਵੀ ਬੋਪਾ ਰਾਏ ਜੀ ਤੁਸੀਂ ਉਹ ਆਉਂਦੇ, ਮੈਂ ਇੱਕ ਦਿਨ ਬਾਹਰ ਹਾਂ, ਮੈਂ ਕੱਲ੍ਹ ਇੱਥੇ ਆ ਰਿਹਾ ਬੱਚਿਆਂ ਦੀ ਗੱਲਬਾਤ ਸੁਣ ਕੇ ਅਤੇ ਇਹਨਾਂ ਦੀ ਸਰਵਿਸ ਕੰਡੀਸ਼ਨ ਵੇਖ ਕੇ ਇਹਨਾਂ ਵਾਸਤੇ ਜੋ ਵੀ ਬੱਚਿਆਂ ਵਾਸਤੇ ਬੈਸਟ ਹੋਏਗਾ। ਸਾਡੀ ਸਾਰੀ ਮੈਨੇਜਮੈਂਟ ਵੱਲੋਂ ਔਰ ਸਾਰੇ ਪੀ ਐੱਸ ਪੀ ਐੱਸ ਮਹਿਕਮੇ ਵੱਲੋਂ ਅਸੀਂ ਸਾਰੇ ਇਹੋ ਹੀ ਵਿਸ਼ਵਾਸ ਹੋਣੇ ਹਾਂ ਕਿ ਅਸੀਂ ਇਹਨਾਂ ਵਾਸਤੇ ਬੈਸਟ ਸੋਚਾਂਗੇ। ਜੇ ਪਿੰਗਲਵਾੜਾ ਸੰਸਥਾ ਵੱਲੋਂ ਇੰਨੇ ਛੋਟੇ ਜਿਹੇ ਬੱਚਿਆਂ ਨੂੰ ਗਰੋ ਕਰਕੇ ਇਸ ਦੇ ਲਾਇਕ ਬਣਾਇਆ, ਇੱਥੋਂ ਤੱਕ ਪਹੁੰਚਣ ਦੇ ਲਾਇਕ ਬਣਾਇਆ ਔਰ ਇੰਨੇ ਕੌਨਫੀਡੈਂਟ ਬਣਾਇਆ ਵੀ ਬੱਚਿਆਂ ਦਾ ਕੌਨਫੀਡੈਂਟ ਬੇਮਿਸਾਲ ਆ। ਉਹਨਾਂ ਨੇ ਹੁਣੇ ਜਿਸ ਤਰ੍ਹਾਂ ਇੰਟਰਵਿਊ ਦੇ ਕੇ ਉਹਨਾਂ ਦੱਸਿਆ ਕਿ ਅਸੀਂ ਤਾਂ ਸੋਚਿਆ ਹੋਇਆ ਸੀ ਅਸੀਂ ਪੜ੍ਹਾਂਗੇ, ਅਸੀਂ ਪੜ੍ਹ। ਮੇਰਾ ਨਾਮ ਸੋਹਣਾ ਸਿੰਘ। ਬਹੁਤ ਵਧੀਆ ਮਹਿਸੂਸ ਹੋ ਰਿਹਾ। ਹਾਂਜੀ, ਬਸ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਨਾਮ ਮੋਨਾ ਜੀ? ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਕਾਫੀ ਸਾਡੇ ਗੱਲਾਂ ਸੀਗੀਆਂ ਜਿਹੜੀਆਂ, ਇੱਕ ਤਾਂ ਵੋਟਾਂ ਨੇੜੇ ਆ ਰਹੀਆਂ ਨੇ, ਉਸ ਕਰਕੇ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਨੂੰ ਚੇਤੰਨ ਕਰਨਾ ਕਈ ਗੱਲਾਂ ਪਿੱਛੇ, ਆਪਣੇ ਦੇਸ਼ ਵਾਸੀਆਂ ਵਾਸਤੇ ਕੁਛ ਕਰਨ। ਅਤੇ ਇੱਕ ਸਾਡਾ ਸੋਹਣਾ ਮੋਣਾ ਸਾਡੇ ਬੱਚੇ ਨੇ ਜਿਹੜੇ 2003 'ਚ ਸਾਡੇ ਕੋਲ ਆਏ ਸੀ 2 ਮਹੀਨੇ ਦੇ, ਉਹ 19 ਸਾਲ ਦੇ ਹੋਣ ਵਾਲੇ ਆ ਅਤੇ ਉਹਨਾਂ ਨੂੰ ਮਤਲਬ ਜੋਬ ਮਿਲ ਗਈ ਇਲੈਕਟ੍ਰੀਸਿਟੀ ਡਿਪਾਰਟਮੈਂਟ ਦੇ ਵਿੱਚ। ਅਜੇ ਡਿਪਲੋਮਾ 'ਚ ਪੂਰਾ ਨਹੀਂ ਸੀ ਹੋਇਆ ਅਤੇ ਪਹਿਲਾਂ ਹੀ ਮਿਲ ਗਈ, ਤਾਂ ਵਾਹਿਗੁਰੂ ਦੀ ਬਹੁਤ ਜ਼ਿਆਦਾ ਕਿਰਪਾ ਹੈ ਕਿ ਪਿੰਗਲਵਾੜਾ ਸੰਸਥਾ ਦੀ ਟੀਮ ਨੇ ਉਹਨਾਂ ਨੂੰ ਪਾਲਿਆ, ਵੱਡਾ ਕੀਤਾ, ਪੜ੍ਹਾਇਆ ਅਤੇ ਉਹਨਾਂ ਕੰਮ ਸਿਖਾਇਆ। ਇੰਨਾ ਕੰਮ ਸਿੱਖ ਗਏ ਕਿ ਉਹਨਾਂ ਨੂੰ ਇਲੈਕਟ੍ਰੀਸਿਟੀ ਬੋਰਡ ਵਾਲਿਆਂ ਨੇ ਆਪੇ ਸਿਲੈਕਟ ਕੀਤਾ ਉੱਥੇ ਅਤੇ ਨੌਕਰੀ ਦਿੱਤੀ ਹੈ, ਕੋਈ ਸਿਫਾਰਿਸ਼ ਨਹੀਂ ਲੱਗੀ ਉਹਨਾਂ ਦੀ। ਕਦੋਂ ਮਿਲੇ ਸੀ ਤੁਹਾਨੂੰ, ਕੀ ਹਾਲਾਤ ਸੀਗੇ ਜਦੋਂ ਮਿਲੇ ਸੀ ਅਤੇ ਕਿੰਨੇ ਦਿਨ ਤੋਂ? ਇਹ 2003 'ਚ ਮਿਲੇ ਸੀ ਨਾ ਜਦੋਂ ਇਹਨਾਂ ਦੇ ਪੈਦਾ ਹੋਏ ਸੀ ਹਸਪਤਾਲ ਦੇ ਵਿੱਚ, ਫਿਰ ਉਸ ਤੋਂ ਬਾਅਦ ਏਮਸ ਵਿੱਚ ਸ਼ਿਫਟ ਕਰਤਾ ਇਹਨਾਂ ਨੂੰ। ਉੱਥੇ ਇਹਨਾਂ ਦੇ ਪੇਰੈਂਟਸ ਨੇ ਜਵਾਬ ਦਿੱਤਾ ਵੀ ਅਸੀਂ ਨਹੀਂ ਲੈ ਕੇ ਜਾ ਸਕਦੇ, ਤਾਂ ਫਿਰ ਦਿੱਲੀਓਂ ਲੈ ਕੇ ਆਏ ਸੀ ਇਹਨਾਂ ਨੂੰ। ਬੜੀਆਂ ਸੰਸਥਾਵਾਂ ਆਈਆਂ ਸੀ ਪਰ ਸਮਰੱਥ ਨਹੀਂ ਸੀ ਇਹਨਾਂ ਨੂੰ ਰੱਖਣ ਦੇ, ਉਹ ਸਭ ਨੂੰ ਜਵਾਬ ਦਿੱਤਾ ਕਿ ਪਿੰਗਲਵਾੜਾ ਸੰਸਥਾ 'ਚ ਇਹਨਾਂ ਦਾ ਦਾਣਾ ਪਾਣੀ ਲਿਖਿਆ ਸੀਗਾ ਆ ਗਏ। ਕਿੰਨਾ ਕੁ ਵੱਡਾ ਮਾਣ ਕੀਤਾ ਦੇ ਹਜੇ ਨੌਕਰੀ ਮਿਲੀ? ਹਾਂਜੀ, ਸਰਕਾਰ ਵੱਲੋਂ ਨੌਕਰੀ, ਕਿੱਡਾ ਵੱਡਾ ਮਾਣ? ਨਹੀਂ, ਬਹੁਤ ਮਾਣ ਵੱਡੀ ਗੱਲ ਹੈ। ਸਾਰੇ ਜਿਹੜੇ ਸਾਡੇ ਬੱਚੇ, ਸਾਰੇ ਬੱਚਿਆਂ ਨਾਲ ਹੀ ਸਾਨੂੰ ਤਾਂ ਪਿਆਰ ਆ ਨਾ ਜੀ। ਜਿਹੜੇ ਬਾਕੀ ਬੱਚੇ ਵੀ ਪੋਸਟ ਗ੍ਰੈਜੂਏਸ਼ਨ ਕਰ ਗਏ ਆ, ਕੁਛ ਪਿੰਗਲਵਾੜਾ ਸੰਸਥਾ 'ਚ ਕੰਮ ਕਰਦੇ ਆ, ਕੁਛ ਬਾਹਰ ਕੰਮ ਕਰਦੇ ਆ। ਸਾਡਾ ਇੱਕ ਬੱਚਾ ਰੋਸ਼ਨ ਲਾਲ ਸੀਗਾ, ਉਹਦੇ ਮਦਰ ਹੈਲਥ ਡਿਪਾਰਟਮੈਂਟ 'ਚ ਕੰਮ ਕਰਦੇ ਸੀ ਪਰ ਉਹ ਪਿੰਗਲਵਾੜੇ ਆ ਗਏ ਸੀ ਦੋਨੋਂ ਮਾਂ ਪੁੱਤ। ਮਾਂ ਜਿਹੜੀ ਸੀ ਸੈਕੈਟਰਿਕ ਹੋ ਗਈ ਸੀ ਅਤੇ ਉਹਨਾਂ ਦੀ ਫਿਰ ਬਾਅਦ 'ਚ ਡੈਥ ਹੋ ਗਈ। ਉਹਦੇ ਪਿੰਗਲਵਾੜਾ ਸੰਸਥਾ ਨੇ ਕੋਸ਼ਿਸ਼ ਕਰਕੇ ਉਹਨਾਂ ਨੂੰ ਵੀ ਕੰਪੈਸ਼ਨੇਟ ਗਰਾਊਂਡ ਦੇ ਉੱਤੇ ਨੌਕਰੀ ਮਿਲੀ ਹੈ, ਕਲਰਕ ਦੀ ਜੋਬ ਕਰ ਰਹੇ ਨੇ ਇੱਥੇ ਹੀ ਸਿਵਲ ਸਰਜਨ। ਪਹਿਲਾਂ ਉਹਨਾਂ ਦੀ ਤਪੇ ਸੀ ਪੋਸਟਿੰਗ ਹੋਈ ਸੀ, ਹੁਣ ਇੱਥੇ ਸਿਵਲ ਸਰਜਨ ਦੇ ਦਫ਼ਤਰ 'ਚ ਹੋਈ ਹੈ। ਹੁਣ ਸੋਨਾ ਮੋਨਾ ਨੂੰ ਇੱਕ ਵੋਟ ਪਾਉਣ ਦਾ ਅਧਿਕਾਰ ਮਿਲ ਦਿੱਤਾ ਗਿਆ? ਹਾਂਜੀ, ਉਹਨਾਂ ਨੇ ਵੋਟ, 2 ਵੋਟਾਂ ਬਣ ਗਈਆਂ ਦੋਨਾਂ ਦੀਆਂ, ਦੋਨਾਂ ਨੂੰ ਮਿਲੇਗਾ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਬੁਲਾਇਆ ਸੀ ਚੰਡੀਗੜ੍ਹ ਸ਼ਿਵਾਲਿਕ ਹੋਟਲ ਦੇ ਵਿੱਚ ਰੱਖਿਆ ਸੀ ਅਤੇ ਇਹਨਾਂ ਨੂੰ ਆਪ ਉਹਨਾਂ ਨੇ ਕਿਹਾ ਵੀ ਇਹਨਾਂ ਦੀ ਡਿਮਾਂਡ ਸੀ ਵੀ ਸਾਡੀਆਂ 2 ਵੋਟਾਂ ਆਉਣੀਆਂ ਚਾਹੀਦੀਆਂ। ਨੌਕਰੀ ਸੋਹਣੇ ਨੂੰ ਮਿਲੀ ਹੈ, ਉਹਨਾਂ ਨੇ ਪਹਿਲਾਂ ਲਿਖਾ ਲਿਆ ਸੀ ਵੀ ਮੋਨੇ ਨੂੰ ਇਤਰਾਜ ਤਾਂ ਨਹੀਂ ਕੋਈ, ਜੇ ਅਸੀਂ ਸੋਹਣੇ ਨੂੰ ਨੌਕਰੀ ਦੇ ਦੇਈਏ ਵੀ ਡੈਬਿਟ ਲਿੱਤਾ ਸੀਗਾ। ਉਹ ਕੋਲ ਤਾਂ ਇਕੱਠੇ ਹੀ ਰਹਿਣਾ ਇਹਨਾਂ ਦਾ ਤਾਂ। ਬਚਪਨ ਦੇ ਇਹਨਾਂ ਦਾ ਕਿੱਦਾਂ ਦਾ ਸੀਗਾ, ਸ਼ਰਾਰਤੀ ਸੀਗੇ ਕਿ ਜਾਂ ਫਿਰ ਕਿਸ ਤਰ੍ਹਾਂ ਦੇ ਬਚਪਨ ਇਹਨਾਂ ਦਾ, ਸ਼ਰਾਰਤੀ ਪੰਚ ਹੈਗੇ ਸੀ? ਬਚਪਨ ਬਹੁਤ ਵਧੀਆ ਗੁਜ਼ਰਿਆ। ਹਾਂ, ਸ਼ਰਾਰਤ ਵੇਲੇ ਸ਼ਰਾਰਤ ਵੀ ਬਥੇਰੀ ਕਰਦੇ ਸੀ, ਜਿਵੇਂ ਆਮ ਬੱਚੇ ਕਰਦੇ ਉਵੇਂ ਵੀ ਕਰਦੇ ਸੀ। ਤਾਂ ਕੋਈ ਜ਼ਿਆਦਾ ਪੈਂਪਰ ਹੋ ਜਾਂਦੇ ਸੀ ਕਿਉਂਕਿ ਇਹਨਾਂ ਨੂੰ ਜਿਹੜਾ ਕਮਰਾ ਦਿੱਤਾ ਸੀ ਗੈਸਟ ਹਾਊਸ 'ਚ ਸੀ, ਗੈਸਟ ਬੜੇ ਠਹਿਰਦੇ ਸੀ, ਉਹ ਸਾਰਿਆਂ ਨੇ ਇਹਨਾਂ ਵਾਸਤੇ ਕੋਈ ਪੈਂਪਰ ਕਰਨਾ, ਕੋਈ ਤੇਲ ਲਿਆਉਣੇ, ਕੁਛ ਕਰਨਾ। ਫਿਰ ਇਹਨਾਂ ਨੂੰ ਅਸੀਂ ਸ਼ਿਫਟ ਕਰਤਾ ਹੋਸਟਲ 'ਚ, ਸ਼ਿਫਟ ਕਰਤਾ। ਜਦੋਂ ਬਿਮਾਰ ਹੁੰਦੇ ਸੀ ਇਕੱਠੇ ਹੁੰਦੇ? ਨਹੀਂ, ਕੋਈ ਜ਼ਰੂਰੀ ਨਹੀਂ, ਹੋ ਸਕਦਾ ਇੱਕ ਨੂੰ ਬੁਖਾਰ ਚੜ੍ਹੇ ਦੂਜੇ ਨੂੰ ਨਾ ਹੋ। ਦੋ ਧੜ ਅਤੇ ਇੱਕ ਜਾਨ ਪਰਮਾਤਮਾ ਦੀ ਅਨੋਖੀ ਦੇਣ ਤੋਂ ਘੱਟ ਨਹੀਂ। ਸੋਹਣਾ ਮੋਣਾ, ਜਿਨ੍ਹਾਂ ਨੂੰ ਕਿ ਸਰਕਾਰੀ ਨੌਕਰੀ ਮਿਲੀ, ਪਿੰਗਲਵਾੜਾ ਸੰਸਥਾ ਵਿੱਚ ਖੁਸ਼ੀ ਦੀ ਲਹਿਰ। ਪ੍ਰੈਸ ਕਾਨਫਰੰਸ ਕਰਕੇ ਪੰਜਾਬ ਸਰਕਾਰ ਦਾ ਕੀਤਾ ਗਿਆ ਧੰਨਵਾਦ। 2000